ਆਪਣਾ ਜਿਹੜਾ ਰਾਸ਼ਟਰੀ ਪੰਛੀ ਆ ਉਹਦਾ ਨਾਂ ਕੀ ਆ? ਅੱਛਾ ਜਨਰਲ ਨੌਲੇਜ ਜੀ। ਜਨਰਲ ਨੌਲੇਜ। ਹਾਂਜੀ ਅੱਛਾ ਰਾਸ਼ਟਰੀ ਪੰਛੀ ਜੀ। ਰਾਸ਼ਟਰੀ ਪੰਛੀ ਕਿਹੜਾ? ਰਾਸ਼ਟਰੀ ਪੰਛੀ ਜੀ ਆਪਣਾ ਪੰਛੀਆਂ ਦੇ ਵਿੱਚੋਂ ਆ ਗਿਆ ਇਹ ਉਹ ਹੈ ਜੀ ਇੱਕ ਸੱਪ ਹੈ ਜੀ ਕੋਬਰਾ। ਸੱਪ। ਹਾਂ ਜੀ ਹਾਂ ਗਊ ਦੀ ਪੈੜ ਵਾਲਾ ਜੀ ਗਊ ਦੀ ਪੈੜ ਵਾਲਾ। ਓਹੋ ਦਲਬੀਰ ਵਾਹ ਦਲਬੀਰ ਸਿੰਘ ਜੀ ਇਹ ਹੋ ਗਿਆ ਜੀ ਰਾਸ਼ਟਰੀ ਪੰਛੀ। ਬੜੇ ਇੰਟੈਲੀਜੈਂਟ ਹੋ। ਬਸ ਫਿਰ ਕਿਤੇ ਮਾਣ ਹੀ ਨਹੀਂ ਕੀਤਾ ਜੀ। ਤੁਹਾਡੀ ਜਿਹੜੀ ਜਨਰਲ ਨੌਲੇਜ ਆ ਨਾ ਕੀ ਬਾਤਾਂ ਨੇ। ਤੁਸੀਂ ਤਾਂ 100 ਚੋਂ 100 ਨੇ 100 ਚੋਂ 100। ਹੋਰ ਪੁੱਛ ਲਓ ਜੀ ਕੋਈ ਨਾ ਦੋ। ਅੱਛਾ ਹੋਰ ਪੁੱਛੀਏ। ਬਹੁਤ ਪੜਿਆ ਜੀ ਮੇਰੀ ਮਾਂ ਜੀ ਦੀਵਾ ਲਾ ਕੇ ਪੜਾਉਂਦੀ ਰਹੀ ਹੈ ਜੀ। ਵਾਕਈ ਦੀਵੇ ਵਾਲੀ ਗੱਲ ਹੈ।